मोहाली दी सीए स्टाफ ने कीता सुपारी लेके खरड विच मर्डर करने वालियां दा पर्दाफाश। प्रेस नूं जानकारी दिंदिया पुलिस ने दस्सिया कि मिति 7/1/2022 रात नूं 11:15 बजे नकाबपोश नौजवान पोलो कार विच सवार होके अवध रेस्टोरेंट खरड़ दे बाहर आए, जिथे एक व्यक्ति नूं कार विच बैठे नूं ही सिर विच गोली मार के वह मौके तो फरार हो गए। आओ जानिए की है सारा मामला। ओ गड्डी च दो जने बैठे सीगे, उन्हां चों एक जने दे तीन गोलियां वज्जियां, तीन उन्हूं फायर कीते ते ओ बंदा फिर बाद रैफर हो गया ते बाद दे विच उहदी डैथ हो गई। तो इमीजिएटली एफ आई रजिस्टर करती सी, टोटल ब्लाइंड केस, कोई ये साडे कोले क्लू बहुत ज़्यादा नहीं सीगा। हौली हौली फिर असीं इहनूं ट्रेस करदे होए ते साडी टीम जिहड़ी सीगी इह मतलब हुशियारपुर तिकर असीं इहनूं ट्रेस कीता, तां ट्रेस करके फिर असीं जिहड़े तीन बंदे दे विच इनवॉल्व सीगे ओह आइडेंटीफाई कीते। ओह तिन्ने आइडेंटीफाई हो गए, ओह तिन्ने बंदे अरैसट कर ले गए। जिहड़ा वैपन सीगा यूज़ होया सी मर्डर दे विच ओह वी रिकवर कर लिया गया। जिहड़ी कार पोलो सी वाइट कलर दी, सीसीटीवी तो सारे ने देखी भी होएगी, वह कार जी यूज़ हुई सी वह भी रिकवर कर ली गई। तो ये चुन जो मोटिव सब ने आया है उस जिहड़ा डिसीज्ड है, जिहड़ा विक्टिम है मरण वाला, उहदी सिस्टर है जो कि बाहर इटली दे विच रहिंदे है, तो उन्हां दा अगे मैट्रीमोनियल डिस्प्यूट है। वो जिहदे नाल मैट्रीमोनियल डिस्प्यूट, और तीन भरा है, तीनों उत्थे इटली दे विच ही रहिंदे है, तो दो उत्थे इटली दे विच एफ आई आर भी रजिस्टर इन्हां दे जिहड़े विक्टिम दे सिस्टर उन्होंने कराई हुई हैं, उहदे आपदे हसबेंड दे ते उहदी फैमिली दे। उन्हां चों जिहड़े तीन भरावां चों इक भरा रिटायर्ड मतलब फौजी है, एक्स आर्मी है, उहदा एक दोस्त है जिहड़ा मेन अक्यूज्ड है, वह भी एक्स आर्मी है, 2011 दे विच फौज चों रिटायर होकर आया सीगा। जिहड़ा एक मेन अक्यूज जिहड़ा हैगा नाम की होना रणजीत सिंह जिहड़ा हैगा, वह भी उत्थों रिटायर होकर आया सीगा फौज तो, ते उहदा सगा भरा जिहड़ा हैगा वह भी इन्हां दे कोल इटली दे विच रहिंदा है। तो इन्हें बेसिकली अपनी उत्थों वाइफ तो तंग आके, जिहड़े उहदा हसबेंड सी प्लस उहदे दो ब्रदर सीगे, उन्होंने प्लैनिंग की थी। जो एज़ पर साडी इन्वेस्टिगेशन है, ये करीब 3-4 महीने तो यह प्लैनिंग चल रही थी इन्हां दी। प्लैनिंग करन तो बाद इनफैक्ट एक भरा जिहड़ा सीगा ड्यूरिंग मर्डर इत्थे सीगा, उदों बाद मर्डर तो एक या दो दिन बाद उहने फ्लाइट ली है, तो उदों बाद वापस चला गया। तो ये इहदे विच मोटिव है ना, अदर वन जो फौजी ब्रदर नहीं था, एक जो थर्ड बंदा था, जो हस्बैंड भी नहीं था और फौजी भी नहीं था, वो यहाँ पे था। हाँ जी, जिहड़ा इन्हां दे विचों एक बंदा हैगा जिहड़ा सैकेंड अक्यूज हैगा, उहदे उत्ते 392 दे भी पर्चे हैगे, मतलब उहदे लुट खोह दे, बर्गलरीज दे, लड़ाई झगड़े दे, हर टाइप दे पर्चे। किन्ने FIR? दो FIR है। मनजीत बिरला जिहड़ा मनजीत सिंह जिस बिरला नहीं सीगा, पर प्लैनिंग दे विच उहदी 100% इनवॉल्वमेंट है। इनफैक्ट तीनों ब्रदर्स जिहड़े हैगे है वो प्लैनिंग दे विच इनवॉल्वड है इहदे विच, तां उह तिन्नां दिन असीं एज़ अक्यूज रख्या होया उहदे नहीं। हजे तिकर पैसे दा नहीं, क्योंकि इहनां दे पर्सनल रिलेशनशिप सीगे, तां तुसीं इहनूं कॉन्ट्रैक्ट किलिंग प्रॉपरली नहीं कह सकते आपां इहनूं। तां पर इह है कि पैसों का कोई लैण देण हजे तिकर सामने नहीं आया, जिहड़ा जिहड़ा मारन वाला है क्योंकि उन्हां दा ब्रदर जिहड़ा हैगा इन्हां ब्रदर्स दे कोल रहिंदा। ये इलीगल नहीं है, इलीगल वैपन है, लाइसेंस्ड वैपन है, जिहड़ा एक्स आर्मी जिहड़ा बंदा हैगा फौजी जिहड़ा। इन्हां दे जीजा ही सीगे, ओह होर है, मतलब मोर देन वन सिस्टर्स। सर ये भी गल सामने आई कि उन्होंने बड़े तरीके नाल ट्रैकर जीपीएस जिहड़ा है उह गड्डी 'च लाया, फिर उतार भी दित्ता। तो ये च ट्रैकर तो दिखा है ना, दूसरा इधर है क्या? अच्छा, ये मेरी तो रिक्वेस्ट है कि आप आइडियाज ना दिए क्रिमिनल्स नु, ते इनु अवॉइड करिए। फिर पता लगेगा कि आइडिया कित्थों लिता है, पर ट्रैकर दे नाल इन्होंने गड्डी नूं ट्रैक कीता है। उत्थे भी कोशिश, इत्थे उन्होंने जो अंबाले गया है बंदा ये, तो उत्थे अंबाले हाथ देख के गड्डी रोकने की कोशिश की है लिफ्ट के बहाने, कि साडी जिवें बहाने सर कि गड्डी खराब हो गई है उस हिसाब करके, पर रुके नहीं।
ਇਹ ਫਿਰ ਰੁਕੇ ਫਿਰ ਉਹਨਾਂ ਦਾ ਪਿੱਛਾ ਕਰਦੇ ਹੋਏ ਫਿਰ ਇੱਥੇ ਤੱਕ ਪਹੁੰਚ ਗਏ। ਇਹ ਜਿਹੜੀ ਗੱਡੀ ਹੈ ਜੀ ਪੋਲੋ, ਇਹ ਇਹਨਾਂ ਦੀ ਹੈ ਜਾਂ ਕਿਹਦੀ ਹੈ? ਇਹ ਜਿਹੜਾ ਥਰਡ ਅਕਿਊਜ਼ਡ ਹੈ ਉਹਦੀ ਆਪਦੀ ਗੱਡੀ ਹੈ। ਨੰਬਰ ਉਹਦੇ ਫੇਕ ਲੱਗਿਆ ਹੋਇਆ ਸੀ ਨਵੀਨ ਕੁਮਾਰ ਦੀ ਗੱਡੀ। ਸੇਮ ਡੇ ਕੀ ਬਾਤ ਹੈ, ਮਤਲਬ ਅੰਬਾਲਾ ਸੇ ਪੀਛਾ ਕਰਤੇ ਹੋਏ ਆਏ ਯਹਾਂ ਪੇ ਵਾਪਸ। ਸਰ ਇਹਨਾਂ ਨੇ ਰੈਕੀ ਕਿੰਨੇ ਦਿਨ ਪਹਿਲਾਂ ਕੀਤੀ ਸੀ, ਰੈਕੀ ਵਗੈਰਾ? ਇਹ ਰੈਕੀ ਇਹਨਾਂ ਦੀ ਪਲੈਨਿੰਗ ਤਿੰਨ ਚਾਰ ਮਹੀਨੇ ਪਹਿਲਾਂ ਸਟਾਰਟ ਹੋ ਗਈ ਸੀਗੀ। ਰੈਕੀ ਕਰੀਬ ਹਫ਼ਤਾ 10 ਦਿਨ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਕੀਤੀ ਹੈ ਰੈਕੀ, ਜਦੋਂ ਇਹ ਬਾਹਰੋਂ ਬੰਦਾ ਆਇਆ ਉਦੋਂ ਬਾਅਦ ਰੈਕੀ ਵਗੈਰਾ ਕੀਤੀ ਹੈ ਇਹਨਾਂ ਨੇ। ਤੇ ਉੱਥੇ ਜਿਹੜੀਆਂ ਐਫ ਆਈ ਆਰ ਸੁਣੀਆਂ ਨੇ ਜੀ, ਉਹਨਾਂ ਦੀ ਤੁਸੀਂ ਟ੍ਰਾਂਸਲੇਸ਼ਨ ਉੱਚਾ ਦੇਣਗੇ? ਉਹ ਵੀ ਟ੍ਰਾਂਸਲੇਸ਼ਨ ਦੇ ਵਿੱਚ ਕੀ ਦੱਸਿਆ ਗਿਆ ਜੀ? ਉਹ ਮੇਨਲੀ ਡੋਮੈਸਟਿਕ ਵਾਇਲੈਂਸ ਜਿਹੜੇ ਹੈਗੇ ਉਹਦੇ ਰਿਲੇਟਡ ਐਫ ਆਈ ਆਰ ਹੈਗੀਆਂ। ਸਰ ਇਹ ਕਿਸ ਤਰ੍ਹਾਂ ਪੁਲਿਸ ਨੇ ਉਹਨਾਂ ਨੂੰ ਫੇਸ ਕੀਤਾ? ਟੈਕਨੀਕਲ ਤਾਂ ਹੈ ਹੀ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ, ਕਿਉਂਕਿ ਬਲਾਈਂਡ ਕੇਸ ਸੀ ਇਹ? ਸਾਨੂੰ ਅਸੀਂ ਟੈਕਨੀਕਲ ਜਿਹੜੇ ਸਾਡੇ ਚੀਜ਼ਾਂ ਹੈਗੀਆਂ ਉਹਨਾਂ ਦੀ ਹੈਲਪ ਲਿੱਤੀ, ਕਾਲ ਡਿਟੇਲਸ, ਟਾਵਰ ਡਾਮ, ਸੀ ਸੀ ਟੀਵੀਜ਼, ਸਾਰਿਆਂ ਦੀ ਹੈਲਪ ਲਿੱਤੀ। ਫਿਰ ਉਦੋਂ ਬਾਅਦ ਜਦੋਂ ਅਸੀਂ ਵਿੱਚੋਂ ਵਿੱਚੋਂ ਸਾਡੇ ਹਿਊਮਨ ਸੋਰਸਿਸ ਜਿਹੜੇ ਹੈਗੇ ਹੈ ਉਹ ਵੀ ਵਿੱਚੋਂ ਕੰਮ ਕੀਤੇ, ਤਾਂ ਹੁਣ ਬਹੁਤ ਜ਼ਿਆਦਾ ਡਿਟੇਲ 'ਚ ਮੋਡਾ ਸਮਰੰਡੀ ਪੁਲਿਸ ਦੀ ਮੈਂ ਨਹੀਂ ਦੱਸਣਾ ਚਾਹੂੰਗਾ, ਪਰ ਇਹ ਹੈ ਕਿ ਸਾਡੀ ਟੀਮ ਨੇ ਦਿਨ ਰਾਤ ਇਹਦੇ ਵਿੱਚ ਮਿਹਨਤ ਕੀਤੀ ਹੈ ਅਤੇ ਉਦੋਂ ਬਾਅਦ ਜਾ ਕੇ ਟਰੇਸ ਹੋਇਆ ਹੈ ਇਹਦਾ। ਅਰੈਸਟ ਕੀਤੇ ਮੁਕੇਰੀਆਂ ਦੇ ਵਿੱਚੋਂ ਅਰੈਸਟ ਹੋਇਆ। ਕਿਹੜਾ ਪਿੰਡ? ਸਰ ਮੁਕੇਰੀਆਂ ਦਾ ਤਲਵਾੜਾ ਰੋਡ ਮੁਕੇਰੀਆਂ ਤੋਂ ਅਰੈਸਟ ਕੀਤੇ ਗਏ ਤਿੰਨੋਂ ਇਕੱਠੇ। ਹਾਂਜੀ ਸਰ, ਹਜੇ ਤੱਕ ਕੋਈ ਹੋਰ ਇਨਵੋਲਵਮੈਂਟ ਸਾਹਮਣੇ ਆ ਰਹੀ, ਕਿਉਂਕਿ ਸੱਤ ਲੈ ਕੇ ਅੱਜ ਦੀ ਆਪਾਂ ਗੱਲ ਕਰੀਏ, ਕਿੰਨੇ ਦਿਨ ਇਹ ਕਿੱਥੇ ਰਹੇ, ਕਿਹਨਾਂ ਨੇ ਲੋਜਿਸਟਿਕ? ਇਹ ਹਿੱਦੇ ਬਿਲੋਂਗ ਟੂ ਮੁਕੇਰੀਆਂ, ਉਧਰਲੇ ਪਾਸੇ ਇਹਨਾਂ ਦਾ ਘਰ ਉੱਥੇ ਹੈ, ਉੱਥੋਂ ਦੇ ਰਹਿਣ ਵਾਲੇ ਆ। ਇਨਫੈਕਟ ਇਹ ਸਾਰੀ ਫੈਮਿਲੀਜ਼ ਜਿਹੜੀ ਹੈਗੀ ਹੈ ਸਾਰੀਆਂ ਉਸ ਏਰੀਆ ਦੇ ਅਤੇ ਰਹਿਣ ਵਾਲੇ ਆ, ਵਿਕਟਿਮ ਵੀ ਉਸ ਏਰੀਆ ਦੇ ਹੈ ਅਤੇ ਜਿਹੜੇ ਅਕਿਊਜ਼ਡ ਉਹ ਵੀ ਉਸ ਏਰੀਆ ਦੇ। ਸਰ ਜਿਹੜੀ ਉਹਦੇ ਤੁਸੀਂ ਐਫ ਆਈ ਆਰ ਦੀ ਗੱਲ ਕਰ ਰਹੇ ਹੋ, ਕਿਵੇਂ ਉੱਥੇ ਕਿੰਨੀ ਐਫ ਆਈ ਆਰ ਦੇ? ਦੋ ਕੇਸਿਸ ਰਜਿਸਟਰਡ ਹੈ, ਦੋ ਕੇਸਿਸ ਰਜਿਸਟਰਡ ਹੈ। ਸਰ ਜਿਵੇਂ ਕਿ ਜਿਹੜਾ ਫੌਜੀ ਦਾ ਰਿਗਾਰਡਿੰਗ ਵੀ ਹੈ, ਮਤਲਬ ਅਦਰ ਸੈਕਸ਼ਨ ਵੀ ਲੱਗੇ ਹੋਣਗੇ ਉਹਦੇ ਵਿੱਚ। ਕਿਆ ਚੀਜ਼? ਇਨਫੈਕਟ ਵਿਕਟਿਮ ਕੀ ਫੈਮਿਲੀ ਕੀ ਤਰਫ ਸੇ, ਮਤਲਬ ਆਈ ਵਿਲ ਨੋਟ ਗੈਟ ਇਨ ਟੂ ਦ ਡਿਟੇਲਸ, ਹਮੇ ਪੂਰਾ ਕੋਆਪਰੇਸ਼ਨ ਮਿਲਾ ਇਸ ਕੇਸ ਮੇ ਵੀ। ਸਮ ਹਾਉ ਵੋ ਇਸ ਐਂਗਲ ਕੋ ਮਿਸ ਕਰ ਗਏ, ਸਮ ਹਾਉ ਵੋ ਇਸ ਐਂਗਲ ਪੇ ਸੋਚਾ ਨਹੀਂ ਥਾ ਕਿਸੀ ਨੇ ਕਿ ਇਸ ਤਰੀਕੇ ਸੇ ਵੀ ਕੋਈ ਕਰਾ ਸਕਤਾ ਹੈ, ਤੋ ਲੇਕਿਨ ਇਹ ਹੈ ਕਿ ਜਬ ਹਮਾਰਾ ਟਰੇਸ ਹੋ ਗਿਆ ਤੋ ਨਾਓ ਦੇ ਆਰ ਆਲਸੋ ਕਿ ਹਾਂ ਯਾਰ ਕਿ ਬਿਲਕੁਲ ਇਹ 100% ਹੋਗਾ। ਇਨਫੈਕਟ ਜੋ ਐਂਗਲ ਪੇ ਹਮ ਚੱਲ ਰਹੇ ਥੇ ਵੋ ਐਂਗਲ ਨਹੀਂ ਨਿਕਲਾ ਹੈ, ਜੋ ਹਮੇ ਮਤਲਬ ਵਿਕਟਿਮ ਕੀ ਫੈਮਿਲੀ ਸੇ ਪੁੱਛਤਾਛ ਮੇ ਜੋ ਬਣਾ ਦਿਆ। ਜਿਹੜੀ ਸਿਸਟਰ ਹੈ ਇਟਲੀ ਹਾਂਜੀ, ਉਹਦਾ ਹਸਬੈਂਡ ਸਰ ਉਹ ਵੀ ਇਟਲੀ ਹੈ ਜਿਹੜਾ, ਹਸਬੈਂਡ ਵੀ ਇਟਲੀ, ਹਸਬੈਂਡ ਅਲੋਂਗ ਵਿਦ ਹਿਸ ਟੂ ਬ੍ਰਦਰਸ ਜਿਨ੍ਹਾਂ ਨੇ ਸਾਰਾ ਪੂਰਾ ਪਲੈਨ ਕੀਤੀ। ਉਹ ਐਗਜ਼ੈਕਟ ਹਰਜਿੰਦਰ ਸਿੰਘ ਜਿਹੜਾ ਸੈਕਿੰਡ ਮੈਟਰ ਹੈ ਉਹਦੇ ਵਿੱਚ ਜ਼ੀਰਕਪੁਰ ਦਾ ਮੈਟਰ ਹੈ। ਜ਼ੀਰਕਪੁਰ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਬਿਜ਼ਨਸਮੈਨ ਨੂੰ ਥਰੈਟ ਕਾਲ ਆਈ ਸੀਗੀ, ਮੈਂ ਨਾਮ ਨਹੀਂ ਲੈ ਰਿਹਾ ਬਿਜ਼ਨਸਮੈਨ ਦਾ, ਤੁਹਾਡੇ ਕੋਲ ਵੈਸੇ ਪ੍ਰੈਸ ਨੋਟਸ ਦੇ ਵਿੱਚ ਹੈਗੇ, ਤਾਂ ਇਹ 'ਚ ਇੱਕ ਬਿਜ਼ਨਸਮੈਨ ਨੂੰ ਥਰੈਟ ਕਾਲ ਆਈ ਸੀਗੀ ਅਤੇ ਉਹ ਬੰਦਾ ਪੋਜ਼ ਕਰ ਰਿਹਾ ਸੀਗਾ ਲਾਰੈਂਸ ਗੈਂਗ ਦੇ ਮੈਂਬਰ ਦੇ ਤੌਰ 'ਤੇ, ਅਤੇ ਸਾਡੀ ਟੀਮ ਜਿਹੜੀ ਸੀਗੀ ਇੰਨੀ ਇਮੀਜੀਏਟਲੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਗਏ ਅਤੇ ਉਹਨੂੰ ਟਰੇਸ ਕਰਦੇ ਹੋਏ ਅਸੀਂ ਇੱਕ ਕਰਨ ਕੁਮਾਰ ਸਨ ਆਫ ਅਨਿਲ ਕੁਮਾਰ ਇੱਥੇ ਪਿੰਡ ਭੰਕਾਰਪੁਰ ਡੇਰਾ ਬੱਸੀ ਤੋਂ ਇਹ ਬੰਦਾ ਸੀਗਾ, ਟਰੇਸ ਕੀਤਾ ਗਿਆ ਅਤੇ ਇਹਨੂੰ ਅਰੈਸਟ ਕੀਤਾ ਗਿਆ। ਅਤੇ ਇਹ ਮਤਲਬ ਫੇਕ ਜਿਹੜਾ ਹੈਗੀ ਕਾਲਸ ਦੇ ਵਿੱਚ ਦੀ ਲੜੀ ਦੇ ਵਿੱਚ ਇਹ ਇੱਕ ਹੋਰ ਕੇਸ ਜਿਹੜਾ ਸਾਹਮਣੇ ਆਇਆ ਹੈ ਕਿ ਜਿਹੜਾ ਬੰਦਾ ਫੇਕ ਤੌਰ 'ਤੇ ਐਜ਼ ਗੈਂਗਸਟਰਸ ਪੋਜ਼ ਕਰਕੇ ਕਿਸੇ ਬਿਜ਼ਨਸਮੈਨ ਜਾਂ ਕਿਸੇ ਇਨਫਲੂਐਂਸ਼ੀਅਲ ਬੰਦੇ ਨੂੰ ਥ੍ਰੈਟਨ ਕਰਕੇ ਉਹ ਤੋਂ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਹਾਂਜੀ ਇਹ 'ਚ ਬਲਕਿ ਤੁਸੀਂ ਬੜਾ ਵਧੀਆ ਇਹ ਸਵਾਲ ਪੁੱਛਿਆ, ਤਾਂ ਜਿਹੜੇ ਵੀ ਕਾਲਸ ਆ ਰਹੀਆਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ, ਤੁਸੀਂ ਇਮੀਜੀਏਟਲੀ ਪੁਲਿਸ ਕੋਲ ਅਪਰੋਚ ਕਰੋ। ਇਹ 'ਚ ਕਾਫੀ ਪਰਸੈਂਟੇਜ ਜਿਹੜੀ ਕਾਲਸ ਦੀ ਹੈਗੀ ਉਹ ਫੇਕ ਕਾਲਸ ਦੀ ਹੈ, ਜਿਵੇਂ ਕਿ ਆਹ ਕੇਸ ਹੈ ਸਪੈਸੀਫਿਕਲੀ, ਤਾਂ ਤੁਸੀਂ ਇਮੀਜੀਏਟਲੀ ਆਪਣਾ ਲੋਕਲ ਪੁਲਿਸ ਨੂੰ ਸਾਡੇ ਕੋਲ ਅਪਰੋਚ ਕਰੋ ਇਸ ਚੀਜ਼ ਦੇ ਬਾਰੇ, ਸਾਨੂੰ ਇਹਦੇ ਬਾਰੇ ਦੱਸੋ। ਸਾਡੇ ਕੋਲ ਆਪਣੇ ਟੈਕਨੀਕਲ ਮੀਨਸ ਹੈਗੇ ਆ, ਸਾਡੇ ਆਪਣੇ ਰਿਸੋਰਸਿਸ ਹੈ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਤੈਨੂੰ ਟਰੇਸ ਕਰਨ ਦੀ, ਤੈਨੂੰ ਟਰੇਸ ਕਰਕੇ ਇਮੀਜੀਏਟਲੀ ਜਿਹੜੀ ਉਹ ਚੀਜ਼ ਅਸੀਂ ਕਲੀਅਰ ਕਰਦੇ ਹਾਂ।
ਤਾਂ ਉਸੇ ਦੇ ਪੈਟਰਨ ਦੇ ਹਿਸਾਬ ਨਾਲ ਜਿੱਥੇ ਅਸੀਂ ਸਿਕਿਉਰਿਟੀ ਦੀ ਜ਼ਰੂਰਤ ਹੁੰਦੀ ਹੈ ਅਸੀਂ ਸਿਕਿਉਰ ਵੀ ਕਰਦੇ ਹਾਂ ਕੰਸਰਨ ਬੰਦੇ ਨੂੰ, ਕਈ ਵਾਰੀ ਫੇਕ ਕਾਲਸ ਹੁੰਦੇ ਤਾਂ ਕੰਸਰਨ ਬੰਦੇ ਟਰੇਸ ਵੀ ਹੁੰਦੇ ਆ ਇਮੀਡੀਏਟਲੀ। ਪੰਜਾਬ ਪੁਲਿਸ ਨੇ ਜਿਵੇਂ ਕਿ ਤੁਸੀਂ ਕਿਹਾ ਬਹੁਤ ਸਾਰੇ ਕੇਸਿਸ ਇਹੋ ਜਿਹੇ ਫੇਕ ਕਾਲਸ ਦੇ ਪਹਿਲਾਂ ਵੀ ਟਰੇਸ ਕੀਤੇ ਅਤੇ ਇਹ ਵੀ ਉਹਦੀ ਲਗਾਤਾਰਤਾ ਦੇ ਵਿੱਚ ਇੱਕ ਕੇਸ ਹੈ। ਇਹਦਾ ਲਿੰਕ ਹਜੇ ਤੱਕ ਕੋਈ ਵੀ ਨਹੀਂ ਹੈ ਅਤੇ ਇਹਦਾ ਪ੍ਰੋਫੈਸ਼ਨ ਜਿਹੜਾ ਹੈ ਉਹ ਮੈਂ ਇੱਕ ਵਾਰੀ ਚੈੱਕ ਕਰਕੇ ਤੁਹਾਨੂੰ ਦੱਸ ਦੂੰਗਾ ਐਗਜੈਕਟ ਕੀ ਇਹਦਾ ਕੰਮ ਹੈ, ਬਟ ਇਹਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ। ਡਿਟੇਲਸ ਤੁਹਾਨੂੰ ਮੈਂ ਫਿਰ ਸੈਪਰੇਟਲੀ ਸ਼ੇਅਰ ਕਰ ਦੂੰਗਾ ਜੀ। ਨਹੀਂ ਇਹ ਅਕੇਲਾ ਹੀ ਥਾ, ਅਭੀ ਤੱਕ ਤੋਂ ਇਹ ਅਕੇਲਾ ਹੀ ਥਾ। ਇਹ ਤਾਂ ਲੋਕਲ ਹੀ ਹੈ ਜੀ ਬੰਦਾ, ਇਹਦਾ ਡੇਰਾ ਬੱਸੀ ਦਾ। ਮਲਟੀਪਲ ਮੈਕਨਿਜ਼ਮਸ ਹੈਗੇ ਆ, ਨੰਬਰ ਤਾਂ ਕਿਤੋਂ ਨਾ ਕਿਤੋਂ ਮਿਲ ਹੀ ਜਾਂਦਾ। ਜਿਵੇਂ ਸਾਡੇ ਕੋਲ ਅਸੀਂ ਇੱਕ ਰੋਪੜ 'ਚ ਕੇਸ ਟਰੇਸ ਕੀਤਾ ਸੀਗਾ, ਉਹ 'ਚ ਦੁਕਾਨ ਜਿਵੇਂ ਸ਼ੋਪ ਹੁੰਦੀ ਹੈ, ਸ਼ੋਪ ਦੇ ਬਾਹਰ ਬੰਦੇ ਨੇ ਮੋਬਾਈਲ ਨੰਬਰ ਲਿਖੇ ਹੁੰਦੇ ਆ, ਉਹ ਬੰਦਾ ਉੱਥੋਂ ਹੀ ਪੜ੍ਹ ਕੇ ਲੈ ਗਿਆ ਅਤੇ ਉੱਥੇ ਫੋਨ ਕਰਨਾ ਸ਼ੁਰੂ ਕਰਤਾ ਉਹਨੇ। ਤਾਂ ਮਤਲਬ ਇਹ ਤਾਂ ਮਲਟੀਪਲ ਜਗ੍ਹਾ ਤੋਂ ਨੰਬਰ ਲੈ ਲੈਂਦੇ ਆ, ਥੋੜ੍ਹਾ ਜਿਹਾ ਬੈਕਗਰਾਊਂਡ ਵਗੈਰਾ ਉਹਨੂੰ ਸਟੱਡੀ ਕਰਕੇ ਬੰਦਾ ਬੈਕਗਰਾਊਂਡ ਲੈ ਲੈਂਦਾ ਸਟਾਰਟਸ ਕਾਲਿੰਗ। ਤਾਂ ਬਸ ਮੇਰੀ ਤੁਹਾਨੂੰ ਇਹੀ ਹੈ ਕਿਉਂਕਿ ਬਹੁਤ ਸਾਰੇ ਪਰਸੈਂਟੇਜ ਫੇਕ ਕਾਲਸ ਦੇ ਹੈਗੇ, ਤਾਂ ਤੁਸੀਂ ਇਮੀਡੀਏਟਲੀ ਪੁਲਿਸ ਨੂੰ ਅਪਰੋਚ ਕਰੋ ਤਾਂ ਕਿ ਜਿਹੜੇ ਫੇਕ ਕਾਲ ਕਰਨ ਵਾਲੇ ਬੰਦੇ ਹੈਗੇ ਐਟਲੀਸਟ ਇਹਨੂੰ ਇਮੀਡੀਏਟਲੀ ਅਸੀਂ ਫੜ ਕੇ ਮਤਲਬ ਇਹਨਾਂ ਖਿਲਾਫ ਐਕਸ਼ਨ ਲਈਏ। ਕਿਉਂਕਿ ਜਿਸ ਤਰ੍ਹਾਂ ਸਾਈਬਰ ਤੇ ਲਗਾਤਾਰ ਕੰਮ ਕਰ ਰਹੀ ਹੈ ਪੰਜਾਬ ਪੁਲਿਸ, ਡੀਜੀ ਸਾਹਿਬ ਵੀ ਕਹਿੰਦੇ, ਤੇ ਇਹਦੇ 'ਚ ਕਿਸ ਤਰ੍ਹਾਂ ਦੀ ਲਗਾਮ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇਖਿਆ ਗਿਆ ਹੈ ਕਿ ਯੂਟਿਊਬ 'ਤੇ ਇਸ ਤਰ੍ਹਾਂ ਦੀ ਜਿਹੜੇ ਫੇਸਬੁੱਕ 'ਤੇ ਜਿਹੜੇ ਗੈਂਗਸਟਰ ਦੀ ਫੋਟੋ ਲਾ ਕੇ ਪਿਸਟਲ ਦੀ, ਇਹ ਚੀਜ਼ਾਂ ਹਜੇ ਵੀ ਨਹੀਂ ਰੋਕ ਰਹੀ, ਤਾਂ ਸਾਈਬਰ ਸੈੱਲ ਸਰ ਕਿਸ ਤਰ੍ਹਾਂ ਦਾ ਕੰਮ? ਨਹੀਂ ਸਾਡੇ ਵੱਲੋਂ ਰੈਗੂਲਰਲੀ ਇਹ 'ਚ ਜਿਵੇਂ ਕਿ ਮਾਨਯੋਗ ਡੀ ਜੀ ਸਾਹਿਬ ਨੇ, ਮਾਨਯੋਗ ਸੀ ਐੱਮ ਸਾਹਿਬ ਨੇ ਸਾਨੂੰ ਇਹਦੇ ਵਿੱਚ ਗਾਈਡਲਾਈਨਸ ਦਿੱਤੀਆਂ ਹੋਈਆਂ, ਤਾਂ ਉਹਦੇ ਰਿਗਾਰਡਿੰਗ ਜੇ ਇਹੋ ਜਿਹੀ ਕੋਈ ਵੀ ਡਿਸਪਲੇ ਔਫ ਵੈਪਨ ਹੁੰਦਾ ਤਾਂ ਇਮੀਡੀਏਟਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਬਲਕਿ ਜੇ ਤੁਹਾਡੇ ਧਿਆਨ 'ਚ ਕੋਈ ਵੀ ਇਹੋ ਜਿਹਾ ਵੈਪਨ ਆਉਂਦਾ, ਸਟਾਰਟਿੰਗ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਮਹੀਨਾ ਡੇਢ ਮਹੀਨਾ ਪਹਿਲਾਂ ਜਦੋਂ ਆਪਾਂ ਮੁਹਿੰਮ ਸਟਾਰਟ ਕੀਤੀ ਸੀਗੀ, ਤਾਂ ਉਦੋਂ ਅਸੀਂ ਕਾਫੀ ਐੱਫ ਆਈ ਆਰਜ਼ ਸਾਰੇ ਪੰਜਾਬ 'ਚ ਹੋਈਆਂ ਸੀ, ਅਸੀਂ ਵੀ ਕਾਫੀ ਐੱਫ ਆਈ ਆਰਜ਼ ਦਿੱਤੀਆਂ ਸੀਗੀਆਂ, ਤਾਂ ਉਦੋਂ ਬਾਅਦ ਇਹਨੂੰ ਕਾਫੀ ਠੱਲ ਪਈ ਸੀ। ਇਨਫੈਕਟ ਉਦੋਂ ਬਾਅਦ ਸਾਨੂੰ ਕੋਈ ਮੇਜਰ ਕੰਪਲੇਂਟਸ ਆਉਣੀਆਂ ਬੰਦ ਹੀ ਹੋ ਗਈਆਂ ਸੀ ਇਨਫੈਕਟ। ਤਾਂ ਹੁਣ ਵੀ ਜੇ ਤੁਹਾਡੇ ਧਿਆਨ 'ਚ ਕੋਈ ਸੋਸ਼ਲ ਮੀਡੀਆ 'ਤੇ ਇਹੋ ਜਿਹਾ ਡਿਸਪਲੇ ਔਫ ਵੈਪਨ ਆਉਂਦਾ ਤਾਂ ਇਮੀਡੀਏਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਸਾਡੇ ਵੱਲੋਂ ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਹੈ ਕਿ ਜਿਹੜਾ ਵੀ ਅਰਬਨ ਏਰੀਆ ਹੁੰਦਾ, ਕੰਜੈਸਟਿਡ ਏਰੀਆ ਹੁੰਦਾ, ਉਹ ਇੱਕ ਕਾਇੰਡ ਆਫ ਅਨੋਨਿਮਿਟੀ ਜਿਹੜੀ ਆ ਪ੍ਰੋਵਾਈਡ ਕਰਦਾ ਬੰਦੇ ਨੂੰ। ਇਸੇ ਕਰਕੇ ਇੱਥੇ ਨੰਬਰਸ ਜਿਹੜੇ ਹੈਗੇ ਆ, ਜੇ ਮੋਹਾਲੀ ਜਾਂ ਆਪਾਂ ਡਿਸਟ੍ਰਿਕਟ ਦੀ ਸਪੈਸੀਫਿਕਲੀ ਗੱਲ ਕੀਤੀ ਤਾਂ ਇੱਥੇ ਇਸ ਟਾਈਪ ਦੇ ਬੰਦਿਆਂ ਦੇ ਨੰਬਰ ਜ਼ਿਆਦਾ ਮਿਲਦੇ ਆ। ਪਰ ਇਹ ਹੈ ਕਿ ਸਾਡੀ ਰੈਗੂਲਰਲੀ ਜਿਵੇਂ ਕਿ ਪਹਿਲਾਂ ਵੀ ਅਸੀਂ ਟੈਲੈਂਟ ਵੈਰੀਫਿਕੇਸ਼ਨ ਦੀ ਮੁਹਿੰਮ ਜਿਹੜੀ ਹੈ ਉਹ ਪਹਿਲਾਂ ਤੋਂ ਚਲਾਈ ਹੋਈ ਹੈ, ਹੁਣ ਕਾਫੀ ਹੱਦ ਤੱਕ ਟੈਲੈਂਟ ਵੈਰੀਫਿਕੇਸ਼ਨ ਹੋ ਵੀ ਗਈ ਹੈ। ਪਹਿਲਾਂ ਜਿਵੇਂ ਸੀਗੀਆਂ ਸੋਸਾਇਟੀਜ਼ ਦੇ ਵਿੱਚ ਸੀਗੀਆਂ, ਪਰ ਪਿੰਡਾਂ ਦੇ ਵਿੱਚ ਜਿਹੜੇ ਕੰਜੈਸਟਿਡ ਵਿਲੇਜਸ ਹੈਗੀਆਂ, ਉੱਥੇ ਪੀਜੀਜ਼ ਹੈਗੀਆਂ, ਉੱਥੇ ਘੱਟ ਸੀ, ਹੁਣ ਉੱਥੇ ਵੀ ਕਾਫੀ ਵੈਰੀਫਿਕੇਸ਼ਨ ਹੋਣੀਆਂ ਸ਼ੁਰੂ ਹੋ ਗਈਆਂ, ਇਨਫੈਕਟ ਕਾਫੀ ਹੱਦ ਤੱਕ ਹੋ ਗਈਆਂ। ਸਿਮਿਲਰਲੀ ਹੋਟੇਲਸ ਦੇ ਵਿੱਚ ਜਿਹੜੇ ਹੈਗੇ ਆ, ਉਹਦੇ ਵਿੱਚ ਵੀ ਸਾਡੇ ਜਿਹੜੇ ਰੈਗੂਲਰ ਓਪਰੇਸ਼ਨ ਜਿਹੜੇ ਉਹ ਚੱਲ ਰਹੇ ਆ, ਅਤੇ ਉਹ 'ਚ ਵੀ ਰੈਗੂਲਰ ਚੈਕਿੰਗਸ ਵੀ ਹੁੰਦੀਆਂ ਸਾਡੀਆਂ। ਇਨਫੈਕਟ ਅਸੀਂ ਇਨਕਰੇਜ ਵੀ ਕਰਦੇ ਹਾਂ ਸਾਰੇ ਹੋਟਲ ਓਨਰਸ ਨੂੰ ਅਤੇ ਜਾਂ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਕਿ ਤੁਹਾਨੂੰ ਕੋਈ ਵੀ ਸ਼ੱਕੀ ਬੰਦਾ ਦਿਖਦਾ ਤਾਂ ਸਾਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਦੇ ਵਿੱਚ ਇਨਫੋਰਮ ਕਰੋ ਤਾਂ ਕਿ ਅਸੀਂ ਉਹਦੀ ਵੈਰੀਫਿਕੇਸ਼ਨ ਕਰ ਸਕੀਏ ਜੇ ਕੋਈ ਮਾੜਾ ਬੰਦਾ ਉਹਦੇ ਖਿਲਾਫ ਕਾਰਵਾਈ ਕਰ ਸਕੀਏ। ਹਰ ਤਰ੍ਹਾਂ ਦੀ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਕਾਂਸ਼ੀ ਟੀਵੀ। ਹਰ ਅਪਡੇਟ ਦਾ ਸੰਕੇਤ ਮਿਲਦਾ ਰਹੇ ਦਬਾਓ ਬੈਲ ਆਈਕਨ ਅਤੇ ਲਾਈਕ ਕਰੋ ਫੇਸਬੁੱਕ ਪੇਜ ਕਾਂਸ਼ੀ ਟੀਵੀ।